प्राइम डिबेट विच तुहाडा स्वागत है। असीं यूरोप विच संगत टैलीविजन अते उत्तरी अमरीका विच ग्लोबल पंजाब दे दर्शकां दा भी स्वागत करदे हां। मुफ्त अते लाजमी सिक्ख्या दे अधिकार नूं कानून दा रूप धारियां 3 साल हो गए ने। इस कानून तहत स्कूल दे घेरे तों बाहर रह गए बच्चों नूं स्कूलां विच लिआउण दा बंदोबस्त किया जाना सी। इस कानून विच म्यारी सिक्ख्या यकीनी बनाउण लई हदायतां दित्तियां गईआं सन। निजी स्कूलों उत्ते भी इस कानून नूं लागू करन दी जिम्मेवारी पाई गई सी। निजी स्कूल इस जिम्मेवारी तों टलदे आ रहे ने। सरकार ने भी कोई सिदक दी वी वाला रुख अख्तियार नहीं किया। हुण पंजाब सरकार ने 473 निजी स्कूलों बंद करन दा हुक्म दिता है क्योंकि इन्हां ने सिक्ख्या दे अधिकार नूं लागू करन दा बणदा काम नहीं किया। पंजाब दे सिक्ख्या मंत्री सिकंदर सिंह मलूका ने 473 निजी स्कूलों नूं बंद करन दा हुक्म दिता है क्योंकि इन्हां ने सिक्ख्या दा अधिकार मतलब के RTE नूं लागू करन लई ढुकवीं कारवाई नहीं कीती। इन्हां स्कूलों नूं बंद दी कारवाई करन लई 31 मार्च तक दा समां दिता गया सी। इन्हां स्कूलों विच तकरीबन 38,000 विद्यार्थी पढ़ते हैं। इन्हां विद्यार्थियों नूं लागे दे सरकारी स्कूलों विच मापियां दी सहूलत मुताबक दाखिल करन दी जिम्मेवारी जिला सिक्ख्या अफसरां नूं दित्ती गई है। जे इह स्कूल अपना काम जारी रखणगे तां इन्हां उत्ते 1,00,000 रुपए दा जुर्माना भी लगाया जा सकदा है। जिन्हां स्कूलों खिलाफ कारवाई की गई है उन्हां ने सिक्ख्या दा अधिकार 2009 तहत मानता ही हासिल नहीं की। अजिहे भी बहुत सारे स्कूल ने जिन्हां ने मानता हासिल कर ली है पर सिक्ख्या दा अधिकार 2009 लागू नहीं किया। इस कानून तहत स्कूलों विच लोड़ींदियां सहूलतां अते अमला होना चाहिए। इस कानून विच शर्तां सन कि स्कूल विच विद्यार्थियों की गिनती ते जमातां मुताबक किन्ने कमरे होने चाहिए ने, किन्ने विद्यार्थियों पिछे एक अध्यापक होना चाहिए। इसे तरह जिन्हां स्कूलों विच गैर सिखलाई याफ्ता अध्यापक सन उन्हां विच सिखलाई याफ्ता अध्यापक भर्ती किए जाने सन। इन्हां सारियां शर्तां उत्ते पूरे ना उतरन वाले पर मानता प्राप्त करन वाले स्कूलों की गिनती ज्यादा है। इस तरह संभावना यह भी है कि आने वाले दिनों विच होर स्कूलों खिलाफ कार्रवाई की जाए। मुफ्त ते लाजमी सिक्ख्या दा अधिकार 2009 नूं बनाने तो बाद 3 साल विच लागू किया जाना सी। यह एक्ट फरवरी 2010 विच बन गया सी जिस मुताबक 3 साल पूरे हो चुके ने। सूबा सरकारा ने इस कानून नूं लागू करने लई अपना अपना नोटिफिकेशन जारी करना सी। पंजाब सरकार ने यह नोटिफिकेशन कानून नोटिफिकेशन 2011 दे अखीर विच जारी किया। नोटिफिकेशन तो बाद 3 साल पूरे नहीं हुए। हुण सवाल यह है कि तकनीकी नुक्तियां नूं एक पासे रख के इस कानून नूं लागू करन विच सुहिरद कौन है। सरकार ने जे इस कानून नूं सरकारी स्कूलों विच लागू नहीं किया तां इह निजी स्कूलों तों कानून किवें लागू करवा सकती है। मुफ्त ते लाजमी सिक्ख्या दा अधिकार बनाउण दे कारण सन। इस पिछे सरकारां दी समूह बच्चियां नूं स्कूलां दे घेरे विच ना लिया सकण दे मामले विच 6 दहाकियां तों लंबी नाकामयाबी सी। कौमांतरी अदारियां दा दबाव सी। जो भी होवे इह कानून मौजूदा दौर दे अहम मनुखी हक नूं प्रवान करन दा सबब बणिया। आखिर कोई गरीबी कारण विद्या तों वांझा क्यों रहे। हुण इस कानून नूं लागू करन दी पेचीदगी सामणे आ रही है। सरकारां ने ते निजी स्कूल ने साडे कोल कुछ सवाल ने। इन्हां सारे सवालों उत्ते चर्चा करन लई स्टूडियो विच हाजर ने डॉक्टर कुलदीप पुरी जो पंजाब यूनिवर्सिटी विच एजुकेशन पढ़ाउंदे ने, गुरमीत सिंह जो पंजाब एसोसीएटेड एंड रेकोगनाइज स्कूल्स वेलफेयर फ्रंट दे जनरल सकत्तर ने, हरकिशन सिंह मेहता जो समाज शास्त्री ने। तुहाडा सारिआं दा अज दी चर्चा विच स्वागत है। डॉक्टर पुरी, जिहड़ा ये पूरा मसला है, पिछले 3 साल तो इस मुद्दे उत्ते बहस हो रही है तो हले तक इहनूं लागू करन लई जिहड़ी बणदी ब्यौतबंदी तक नहीं हुई, तुसीं की कहना चाहोगे। इह तां सही है कि पूरा रेगुलेशंस नहीं बने, उस तरह के रूल्स नहीं बने जिदे मुताबिक RTE एक्ट लागू होना सी। बल्कि यह भी सुनिया गया सी कि पंजाब ने कुछ इस तरह की भी सिफारिश की सी, अजी 13 तो पहले तो लागू ही नहीं कर सकते। पर बहरहाल जी ये घटना हैगी है जिहड़ा इन्हां दे स्कूल बंद किए हैं, जिन्हों ओपरी नज़र च देखा जाए तो यह एक्ट दे विच जिहड़ा लिखा हुआ एक मद है जी, उहदे अधीन या उहदा सहारा लैके ये किया गया जी। उहदे विच इह सीगा कि जदों एक्ट बन गया 2009 विच जी, ते 3 साल तक जी जिहड़े इह जिहे इंस्टीट्यूशनस ने जिहड़े सरकार तों सहायता प्राप्त नहीं करदे जी या जिहड़े सरकार ने आप नहीं खोले हुए, उहनां नूं महकमे तों एक मानता लैणी पवेगी जी, रिकग्निशन जी। ते जे उह 3 साल दे विच रिकग्निशन नहीं लैंदे तां उहनां नूं चलाउण दे बारे मतलब निर्णय यह करना पेगा कि वह नहीं चलाए जाएंगे। तो जो वह फिर भी इन कंट्रावेंशन टू दैट फिर भी चलाते हैं तो 1,00,000 रुपया जुर्माना होगा, ये एक्ट विच है। तो जे वह फिर भी उस तो बाद भी नहीं करते तो शायद इस भी 10,000 रुपये रोजाना पर डे इस तरह का होगा। अच्छा, हुण जिहड़ा
ਔਰ ਉਹ ਜਿਹਨਾਂ ਆਧਾਰ 'ਤੇ ਕਰਨਾ ਸੀ ਜੀ ਉਹ ਇੱਕ ਸ਼ਡਿਊਲ 19 ਹੈ ਜੀ ਉਹਦੇ ਸੋਰੀ 19 ਜਿਹੜਾ ਐਕਟ ਦਾ ਧਾਰਾ ਹੈਗੀ ਉਹਦੇ ਵਿੱਚ ਇੱਕ ਸ਼ਡਿਊਲ ਹੈ ਜੀ ਅਤੇ ਸ਼ਡਿਊਲ ਵਿੱਚ ਸਾਰੇ ਨੋਰਮਸ ਅਤੇ ਸਟੈਂਡਰਡਸ ਲਿਖੇ ਹੋਏ ਸੀਗੇ ਜੀ ਹੁਣ ਇਹ ਆਪਣੇ ਆਪ ਵਿੱਚ ਪਹਿਲੀ ਨਜ਼ਰੇ ਤਾਂ ਇਹ ਗੱਲ ਲੱਗਦੀ ਹੈ ਕਿ ਇਹ ਐਕਟ ਦੇ ਮੁਤਾਬਿਕ ਹੋਈ ਹੈ ਜੀ ਪਰ ਇਹਦੇ ਨਾਲ ਇੱਕ ਦੋ ਸਵਾਲ ਦੋ ਤਿੰਨ ਹੋਰ ਪੈਦਾ ਹੁੰਦੇ ਨੇ ਜੀ ਜਿਵੇਂ ਤੁਸੀਂ ਆਪਣੀ ਰਿਪੋਰਟ ਵਿੱਚ ਵੀ ਕਿਹਾ ਕਿ ਕੀ ਬਾਕੀ ਜਿਹੜਾ ਸਰਕਾਰੀ ਸਕੂਲਾਂ ਦੇ ਵਿੱਚ ਜਿਹੜੀ ਇੰਪਲੀਮੈਂਟੇਸ਼ਨ ਆ ਆਰਟੀ ਦੀ ਜੀ ਉਹ ਬਿਲਕੁਲ ਤਸੱਲੀ ਬਖਸ਼ ਹੈ ਜੀ ਪਰ ਇਹਦਾ ਇਸ ਸਵਾਲ ਦਾ ਮਤਲਬ ਇਹ ਨਹੀਂ ਹੈ ਕਿ ਜਿਹੜੀ ਸਰਕਾਰ ਨਹੀਂ ਕਰਦੀ ਉਨੀ ਦੇਰ ਨਿੱਜੀ ਸਰਕਾਰ ਅਦਾਰਿਆਂ ਨੂੰ ਛੁੱਟੀ ਹੈ ਹਾਂ ਇਹ ਉਹਦਾ ਇਹ ਮਤਲਬ ਇਹ ਨਹੀਂ ਹੈ ਜੀ ਪਰ ਇਹਦੇ ਨਾਲ ਇੱਕ ਹੋਰ ਸਵਾਲ ਵੀ ਹੈ ਕਿ ਜਿਹੜੇ ਸਕੂਲ ਬੰਦ ਕਰ ਦਿੱਤੇ ਗਏ ਨੇ ਜੀ ਤੇ ਜਿਹੜੇ ਅਜੇ ਬੰਦ ਨਹੀਂ ਕੀਤੇ ਗਏ ਪਰ ਉਹਨਾਂ ਨੇ ਮਾਨਤਾ ਉਹਨਾਂ ਨੂੰ ਸ਼ਾਇਦ ਮਿਲ ਵੀ ਗਈ ਹੈ ਲੇਕਿਨ ਉਹ ਸ਼ਰਤਾਂ ਪੂਰੀਆਂ ਨਹੀਂ ਕਰਦੇ ਜੀ ਸੋ ਇਹਨਾਂ ਦਾ ਨਿਪਟਾਰਾ ਜਾਂ ਇਹਨਾਂ ਚੀਜ਼ਾਂ ਦਾ ਜਿਹੜਾ ਨਿਪਟਾਰਾ ਉਹ ਕਿਵੇਂ ਹੋਏਗਾ ਸੋ ਇਹ ਕਾਫੀ ਧੁੰਦਲਾ ਮਸਲਾ ਹੈ ਤੇ ਉਹਦੇ ਨਾਲ ਇੱਕ ਗੱਲ ਮੈਂ ਹੋਰ ਜੋੜ ਕੇ ਦੇਖਣਾ ਚਾਹੁੰਦਾ ਜੀ ਕਿ ਪਿਛਲੇ ਦਿਨਾਂ ਵਿੱਚ ਹੁਣ ਜਿਵੇਂ ਐਜੂਕੇਸ਼ਨ ਮਿਨਿਸਟਰ ਦਾ ਇਹ ਬਿਆਨ ਆਇਆ ਕਿ 200 ਸਕੂਲ ਅਸੀਂ ਬੰਦ ਕਰ ਰਹੇ ਹਾਂ ਮਰਜ ਕਰ ਰਹੇ ਹਾਂ ਪਹਿਲੇ ਮੁਤਾਬਿਕ 690 ਨਹੀਂ ਹਾਲਾਂਕਿ ਰੌਲੇ ਰੁਪਏ ਤੋਂ ਬਾਅਦ ਉਹਨਾਂ ਨੇ 690 ਤੋਂ 200 ਆਏ ਹੈ ਅਤੇ ਜਿੰਨੇ ਆਰਬਿਟਰੇਰੀਲੀ 690 ਦੀ ਫਿਗਰ ਉੱਪਰ ਆਈ ਇਸ 200 ਬਾਰੇ ਵੀ ਕਿਵੇਂ ਵਿਸ਼ਵਾਸ ਕੀਤਾ ਜਾਵੇ ਕਿ ਇਹ ਵੀ ਕੁਝ ਠੋਸ ਆਧਾਰਾਂ 'ਤੇ ਹੋਏਗੀ ਮਸਲਾ ਇਹ ਹੈ ਕਿ ਸਟੈਂਡਰਡ ਚਾਹੀਦੇ ਨੇ ਨੋਰਮਸ ਚਾਹੀਦੇ ਨੇ ਅਤੇ ਕਿਹੜਾ ਸਕੂਲ ਚੱਲਣਾ ਚਾਹੀਦਾ ਅਤੇ ਕਿਹੜਾ ਬੰਦ ਕਰਨਾ ਚਾਹੀਦਾ ਉਹਦੇ ਲਈ ਵੀ ਕੁਝ ਇੱਕ ਬਿਲਕੁਲ ਠੋਸ ਰੈਸ਼ਨਲ ਨੀਤੀ ਹੋਣੀ ਚਾਹੀਦੀ ਹੈ ਜਿਹੜੀ ਨਹੀਂ ਹੈ ਸਾਡੇ ਕੋਲ ਜਿਹੜੀ ਨਹੀਂ ਬਿਲਕੁਲ ਨਹੀਂ ਲੱਗਦਾ ਕਿ ਹੈ ਕੋਈ ਜੀ ਗੁਰਮੀਤ ਜੀ ਤੁਸੀਂ ਪ੍ਰਾਈਵੇਟ ਸਕੂਲਸ ਦੀ ਜਥੇਬੰਦੀ ਦੇ ਨੁਮਾਇੰਦੇ ਹੋ ਤੁਸੀਂ ਕੀ ਕਹਿਣਾ ਚਾਹੋਗੇ ਇਸ ਮੁੱਦੇ 'ਤੇ ਗੱਲ ਇਹ ਹੈ ਜੀ 2 ਸਾਲ ਲਗਭਗ ਸਰਕਾਰਾਂ ਸੁੱਤੀਆਂ ਰਹੀਆਂ ਇਸ ਇਸ਼ੂ 'ਤੇ ਜੀ ਤੀਸਰੇ ਸਾਲ ਦੇ ਵੀ ਆਖਰੀ ਦੌਰ ਵਿੱਚ ਨੱਠ ਭੱਜ ਕਰਕੇ ਕਿ ਮਜਬੂਰੀ ਹੈ ਕਾਰਵਾਈ ਕਰਨੀ ਹੈ ਜੀ ਫਾਰਮ ਭਰਵਾਏ ਜਾਂਦੇ ਰਹੇ ਜਿਹੜਾ ਰਿਕੋਗਨੀਸ਼ਨ ਦਾ ਫਾਰਮ ਨੰਬਰ 1 ਹੈ ਜੀ 31 ਮਾਰਚ ਤੱਕ ਵੀ ਭਰਵਾਏ ਜਾਂਦੇ ਰਹੇ ਜੀ ਜਦੋਂ ਸੀ ਕਿ ਇਹ ਸ਼ੁਰੂ ਵਿੱਚ ਹੀ ਅਲਰਟ ਕਰਨਾ ਚਾਹੀਦਾ ਸੀ ਅਵੇਅਰ ਕਰਨਾ ਚਾਹੀਦਾ ਸੀ ਸਕੂਲਾਂ ਨੂੰ ਜੀ ਸਰਕਾਰ ਨੇ ਉਸ ਪਾਸੇ ਕੋਈ ਕਾਰਵਾਈ ਨਹੀਂ ਕੀਤੀ ਜੀ ਲਾਸਟ ਮੂਮੈਂਟ 'ਤੇ ਫਾਰਮ ਭਰਵਾਏ ਇੰਸਪੈਕਸ਼ਨਾਂ ਨਾ ਮਾਤਰ ਹੋਈਆਂ ਜੀ ਉਦਾਹਰਨ ਹੈ ਮਤਲਬ ਜਿਨ੍ਹਾਂ ਦੇ ਫਾਰਮ ਭਰੇ ਗਏ ਨੇ ਹਾਂ ਜੇ ਉਹਨਾਂ ਦੀ ਇੰਸਪੈਕਸ਼ਨ ਹੋਏਗੀ ਤਾਂ ਹੋ ਸਕਦਾ ਉਹਨਾਂ 'ਚ ਘਾਟਾਂ ਪਾਈਆਂ ਜਾਣ ਹਾਂ ਇੰਸਪੈਕਸ਼ਨਾਂ ਨਾ ਮਾਤਰ ਹੋਈਆਂ ਇਹ ਕਿਵੇਂ ਹੋ ਸਕਦਾ ਕਿ ਇੱਕ ਟੀਮ ਆਉਂਦੀ ਹੈ ਅਤੇ ਉਹ ਇੱਕ ਦਿਨ ਵਿੱਚ 22 ਸਕੂਲ ਇੰਸਪੈਕਟ ਕਰੇ ਜੀ ਇਹ ਪੋਸੀਬਲ ਨਹੀਂ ਸੰਭਵ ਨਹੀਂ ਹੈ ਜੀ ਪਰ ਉਸ ਤੋਂ ਵੀ ਗੱਲ ਅਗਲੀ ਹੈ ਕਿ ਇਹ ਐਕਟ ਬਣਿਆ ਅਤੇ 2013 ਤਾਂ ਲਾਸਟ ਡੈਡਲਾਈਨ ਸੀ ਐਕਟ ਦੇ ਅਨੁਸਾਰ ਹਾਂਜੀ ਇੰਸਪੈਕਸ਼ਨ ਹੋ ਗਈ ਮੈਂ ਆਪਣੀ ਗੱਲ ਕਰਾਂ ਉਸ ਤੋਂ ਬਾਅਦ ਸਾਨੂੰ ਕੋਈ ਡਿਪਾਰਟਮੈਂਟ ਵੱਲੋਂ ਚਿੱਠੀ ਨਹੀਂ ਕੋਈ ਪੱਤਰ ਨਹੀਂ 22 ਤਰੀਕ ਨੂੰ ਮੈਂ ਆਪ 22 ਮਾਰਚ ਨੂੰ ਜੀ ਮੈਂ ਆਪ ਲੈ ਕੇ ਗਿਆ ਆਪ ਗਿਆ ਆਫਿਸ ਕਿ ਸਾਨੂੰ ਉਹ ਦੱਸੋ ਸਾਡੀ ਇੰਸਪੈਕਸ਼ਨ ਹੋਈ ਆ ਤਾਂ ਉਹਦਾ ਕੀ ਬਣਾਇਆ ਜੀ ਕਹਿੰਦੇ ਜੀ ਤੁਹਾਨੂੰ ਲੈਟਰ ਪੋਸਟ ਕੀਤਾ ਹੋਇਆ ਜੀ ਮੈਂ ਉਹ ਪੋਸਟ ਕੀਤਾ ਹੋਇਆ ਪਤਾ ਨਹੀਂ ਕਦੋਂ ਮਿਲਣਾ ਜਿਹੜਾ ਕਿ ਹਲੇ ਅੱਜ ਤੱਕ ਨਹੀਂ ਮਿਲਿਆ ਜੀ ਅਨਅਫੀਸ਼ੀਅਲ ਲੈਟਰ ਮੈਂ ਇੱਕ ਲੈ ਕੇ ਉੱਥੋਂ ਆਇਆ ਉਹਦੇ ਵਿੱਚ ਸੀ ਕਿ 31 ਮਾਰਚ ਤੱਕ ਆਹ ਸ਼ਰਤਾਂ ਪੂਰੀਆਂ ਕਰੋ ਜੀ ਜੇ 22 ਮਾਰਚ ਨੂੰ ਮੈਂ ਅਨਅਫੀਸ਼ੀਅਲੀ ਲੈ ਕੇ ਆਇਆ ਅਤੇ ਅਫੀਸ਼ੀਅਲ ਲੈਟਰ ਮੈਨੂੰ ਹਲੇ ਤੱਕ ਨਹੀਂ ਮਿਲਿਆ ਜੀ 31 ਮਾਰਚ ਤੱਕ ਉਹ ਕਿਵੇਂ ਪੂਰਾ ਕੀਤਾ ਜਾ ਸਕਦਾ ਤੁਹਾਡਾ ਸਕੂਲ ਉਹਨਾਂ ਦੇ ਵਿੱਚ ਤਾਂ ਨਹੀਂ ਸ਼ਾਮਿਲ ਹੈਗਾ ਜਿਹਦੇ 'ਤੇ ਕਾਰਵਾਈ ਕੀਤੀ ਗਈ ਹੈ ਉਹਨਾਂ ਦੇ ਵਿੱਚ ਨਹੀਂ ਹੈਗਾ ਮਤਲਬ ਤੁਹਾਡੇ ਸਕੂਲ ਨੂੰ ਸਰਕਾਰ ਇਹ ਮੰਨਦੀ ਹੈ ਕਿ ਵੀ ਉਹ ਸ਼ਰਤਾਂ ਪੂਰੀਆਂ ਨਹੀਂ ਕਰਦਾ ਨਹੀਂ ਮੈਨੂੰ ਨਹੀਂ ਪਤਾ ਇਹ ਕੁਛ ਜਿਹੜਾ ਜਿਹੜਾ ਤੁਹਾਨੂੰ ਚਿੱਠੀ ਦਿੱਤੀ ਗਈ ਆ ਉਹਦੇ ਮੁਤਾਬਕ ਉਹਦੇ ਮੁਤਾਬਕ ਜੀ ਕੁਛ ਗੱਲਾਂ ਸੀ ਕਿ ਮੈਂ ਸਿਰਫ ਤੁਹਾਡੇ ਸਕੂਲ ਦੀ ਗੱਲ ਨਹੀਂ ਕਰ ਰਿਹਾ ਮੈਂ ਸਿਰਫ ਇਹ ਸਮਝਣ ਦੀ ਕੋਸ਼ਿਸ਼ ਕਰ ਰਿਹਾ ਕਿ ਸਰਕਾਰ ਜੋ ਦਾਅਵਾ ਕਰ ਰਹੀ ਹੈ ਕਿ ਇਹ ਸਕੂਲ ਹੀ ਸੀਗੇ ਜਿਹੜੇ ਆਰਟੀਈ ਦੇ ਨੂੰ ਲਾਗੂ ਨਹੀਂ ਕਰ ਪਾ ਰਹੇ ਸੀਗੇ ਬਲਕਿ ਇਹ ਤੋਂ ਬਾਹਰ ਵੀ ਸਰਕਾਰ ਮੰਨਦੀ ਹੈ ਕਿ ਸਕੂਲ ਹੈਗਾ ਇਹ ਉਹ ਸਕੂਲ ਹੈ ਜੀ ਅਸਲ ਵਿੱਚ ਇਹ ਉਹ ਸਕੂਲ ਹੈ ਜੀ ਜਿਨ੍ਹਾਂ ਨੇ ਫਾਰਮ ਨੰਬਰ 1 ਰਿਕੋਗਨੀਸ਼ਨ ਦਾ ਹਾਂਜੀ ਐਲੀਮੈਂਟਰੀ ਲੈਵਲ ਤੱਕ ਭਰ ਕੇ ਹੀ ਨਹੀਂ ਦਿੱਤਾ ਭਰ ਕੇ ਨਹੀਂ ਦਿੱਤਾ ਬਾਰ ਬਾਰ ਡੇਟ ਵਧਾਉਣ ਦੇ ਬਾਵਜੂਦ ਵੀ 31 ਮਾਰਚ ਤੱਕ ਵੀ ਫਾਰਮ ਅਸੈਪਟ ਕੀਤੇ ਜਾਂਦੇ ਰਹੇ ਜੀ ਇਹ ਉਹ ਸਕੂਲ ਹੈ ਜਿਨ੍ਹਾਂ ਨੇ ਉਹ ਫਾਰਮ ਹੀ ਨਹੀਂ ਭਰ ਕੇ ਦਿੱਤਾ ਜੀ ਜਿਹੜੇ 30 ਤਰੀਕ ਤੱਕ ਸਰਕਾਰ ਨੇ ਡੇਟ ਦੇ ਦਿੱਤੀ ਹੈ ਤਾਂ ਫਾਰਮ ਭਰੇ ਗਏ ਜੀ ਉਹਨਾਂ ਦੀ ਤਾਂ ਹਲੇ ਇੰਸਪੈਕਸ਼ਨ ਹੀ ਨਹੀਂ ਹੋਈ ਜੀ
ਤੁਹਾਡੀ ਗੱਲ ਬਿਲਕੁਲ ਅਸਲ ਵਿੱਚ ਗੱਲ ਇਹ ਉਹ ਸਕੂਲ ਹੈ ਜਿਨ੍ਹਾਂ ਨੇ ਹਲੇ ਉਹ ਬਿਲਕੁਲ ਕਲੀਅਰ ਹੋ ਗਈ ਕਿ ਇਹਨਾਂ ਨੇ ਫਾਰਮ ਹੀ ਨਹੀਂ ਭਰਿਆ, ਇਹਨਾਂ ਨੇ ਫਾਰਮ ਨਹੀਂ ਭਰ ਕੇ ਦਿੱਤਾ। ਮਹਿਤਾ ਜੀ ਤੁਸੀਂ ਕੀ ਕਹੇਂਗੇ ਜਿਸ ਕਿਸਮ ਦਾ ਇਹ ਸਾਰਾ ਦੋਨਾਂ ਪੈਨਲਿਸਟ ਨੇ ਗੱਲ ਕਹੀ ਹੈ, ਤੁਸੀਂ ਆਪ ਦੇਖਦੇ ਰਹਿੰਦੇ ਹੋ ਇਸ ਮੁੱਦੇ ਨੂੰ? ਗੱਲ ਇਹ ਕਿ ਇਹਨੂੰ ਜੇ ਬਹੁਤ ਦੋਨੋਂ ਦੀ ਗੱਲ 'ਚ ਵਜ਼ਨ ਹੈ ਆਪਣੇ ਆਪ 'ਚ, ਮਹਿਕਮਾ ਜਿਸ ਤਰ੍ਹਾਂ ਕੰਮ ਕਰਦਾ ਹੋਵੇ ਉਸ ਤਰ੍ਹਾਂ ਹੀ ਉਹ ਕਰ ਰਿਹਾ ਹੋਵੇ ਅਤੇ ਗੁਰਮੀਤ ਨੇ ਜਿਹੜੀ ਗੱਲ ਕਹੀ ਉਹ ਠੀਕ ਹੈ ਆਪਣੇ ਆਪ ਵਿੱਚ, ਲੇਕਿਨ ਬੁਨਿਆਦੀ ਤੌਰ 'ਤੇ ਜਿਹੜਾ ਮਸਲਾ ਵੇ ਨਾ ਉਸ ਦੇ ਘੇਰੇ ਵਿੱਚ ਜੇ ਅਸੀਂ ਇਸ ਡਿਸਕਸ਼ਨ ਨੂੰ ਕਰੀਏ ਤਾਂ ਜ਼ਿਆਦਾ ਫਾਇਦਾ ਰਹੇਗਾ। ਤੁਸੀਂ ਘੇਰਾ ਤੈਅ ਕਰੋ। ਮੈਂ ਸਮਝਦਾ ਇਹ ਘੇਰਾ ਜਿਹੜਾ ਵੇ ਇੱਕ ਤਾਂ ਸਭ ਤੋਂ ਵੱਡੀ ਜਿਹੜੀ ਗਲਤੀ ਹੋਈ ਹੈ ਸੈਂਟਰਲ ਗੌਰਮੈਂਟ ਕੋਲੋਂ ਇਹ ਕਾਨੂੰਨ ਬਣਾਉਣ ਵੇਲੇ ਜੀ, ਕਾਨੂੰਨ ਜਿਸ ਵੇਲੇ ਉਹਨਾਂ ਨੇ ਬਣਾਇਆ ਵੇ ਉਸ ਵਕਤ ਉਹਨਾਂ ਨੇ ਬਹੁਤ ਹੱਦ ਤੱਕ ਸਰਕਾਰੀ ਸਕੂਲਾਂ ਦੀ ਜ਼ਿੰਮੇਵਾਰੀ ਜਿਹੜੀ ਹੈ ਉਹ ਪੰਚਾਇਤਾਂ ਵਗੈਰਾ ਦੇ ਛੱਡਣ ਦੀ ਕੋਸ਼ਿਸ਼ ਕੀਤੀ ਜੀ। ਇਹ ਠੀਕ ਹੈ ਕਿ ਸੋਸ਼ਲ ਸਾਇੰਸ ਦੇ ਬਹੁਤ ਸਾਰੇ ਮੈਜੋਰਿਟੀ ਸਰਕਲਸ ਵਿੱਚ ਡੀਸੈਂਟਰਲਾਈਜੇਸ਼ਨ ਦੇ ਉੱਪਰ ਬੜਾ ਭਾਰੀ ਕੰਸੈਂਸਸ ਹੈ ਜੀ, ਪਰ ਮੈਂ ਉਹਨਾਂ ਸਾਰਿਆਂ ਨਾਲ ਲਗਾਤਾਰ ਜਦੋਂ ਤੋਂ ਬਹਿਸ ਸ਼ੁਰੂ ਹੋਈ ਹੈ 25-30 ਸਾਲ ਤੋਂ ਆਈ ਐਮ ਨਾਟ ਅਗਰੀਡ। ਪਰ ਜੇ ਇਹ ਪੰਚਾਇਤਾਂ ਕੋਲ ਚਲੇ ਜਾਂਦਾ ਤਾਂ ਉਹਦੇ ਨਾਲ ਕੀ ਫਾਇਦਾ ਹੋ ਜਾਏਗਾ? ਜੇ ਨਾ ਜਾਵੇ ਤਾਂ ਕੀ ਫਾਇਦਾ ਹੋਏਗਾ? ਯਾਨੀ ਤਬਾਹੀ ਹੋਏਗੀ ਉਹਦੇ ਨਾਲ ਜੀ। ਜਿਸ ਤਰ੍ਹਾਂ ਹੁਣ ਪੁਲਿਸ ਦੇ ਮਹਿਕਮੇ ਵਿੱਚ ਪੋਲੀਟੀਸਾਈਜੇਸ਼ਨ ਹੋਣ ਕਰਕੇ ਤਬਾਹੀ ਹੋਈ ਹੈ ਜੀ, ਸਕੂਲਾਂ ਦੇ ਮਾਮਲੇ ਵਿੱਚ ਵੀ ਜੇ ਅਗਰ ਅਸੀਂ ਪੰਚਾਇਤਾਂ ਦਾ ਕੰਟਰੋਲ ਵਧਾ ਦਿਆਂਗੇ ਤਾਂ ਤਬਾਹੀ ਹੋਏਗੀ। ਕੁੱਲ ਮਿਲਾ ਕੇ ਤੁਸੀਂ ਇਹ ਕਹਿੰਦੇ ਹੋ ਕਿ ਵੀ ਜਿਹੜਾ ਇਹ ਤਾਂ ਸੈਂਟਰਲ ਗੌਰਮੈਂਟ ਦੀ ਜਿਹੜਾ ਕਾਨੂੰਨ ਹੈ ਉਹਦੇ ਵਿੱਚ ਹੀ ਗੜਬੜ ਹੈ ਇਹ ਸ਼ੁਰੂ ਤੋਂ ਜੀ। ਦੂਸਰਾ ਇਹ ਹੈ ਕਿ ਜੇ ਤੁਸੀਂ ਸਟੇਟ ਗੌਰਮੈਂਟਸ ਕੋਲੋਂ ਕੋਈ ਕੰਮ ਕਰਾਉਣਾ ਵੇ ਜੀ ਤਾਂ ਸਟੇਟ ਗੌਰਮੈਂਟ ਦੇ ਰਿਸੋਰਸਿਸ ਦੀ ਹਰ ਫਾਈਨੈਂਸ ਕਮਿਸ਼ਨ ਜਿਹੜਾ ਵੇ ਉਹਨੂੰ ਡਿਸਅਪੁਆਇੰਟ ਕਰ ਰਿਹਾ ਜੀ। ਅੱਜ ਕੱਲ੍ਹ ਵੀ ਇੱਕ ਫਾਈਨੈਂਸ ਕਮਿਸ਼ਨ ਬੈਠਾ ਹੋਇਆ, ਉਸ ਦੀਆਂ ਓਬਜੈਕਟਿਵ ਕੰਡੀਸ਼ਨਸ ਐਸੀਆਂ ਸਾਰੀਆਂ ਸਟੇਟਸ ਦੀਆਂ, ਇਹਦਾ ਜੇ ਮਤਲਬ ਨਹੀਂ ਕਿ ਪੰਜਾਬ ਵੱਖਰਾ ਹੋਵੇ ਅਤੇ ਹਰਿਆਣਾ ਵੱਖਰਾ ਹੋਵੇ ਜਾਂ ਹਰਿਆਣੇ ਦੀ ਚਲੋ ਥੋੜ੍ਹੀ ਜਿਹੀ ਸਿਚੁਏਸ਼ਨ ਉਹਦੀ ਜੋਗ੍ਰਾਫਿਕਲ ਲੋਕੇਸ਼ਨ ਕਰਕੇ ਉਹਦੀ ਇੰਡਸਟਰੀ ਡਿਵੈਲਪ ਹੋ ਰਹੀ ਹੈ ਟੈਕਸੇਸ਼ਨ ਠੀਕ ਹੈ ਵੱਖਰੀ ਗੱਲ ਠੀਕ ਹੈ ਉਹ ਵੱਖਰੀ ਗੱਲ, ਲੇਕਿਨ ਸੱਚੀ ਮੁੱਚੀ ਜਿਹੜੇ ਗਿਵਨ ਸੈਂਟਰ ਸਟੇਟ ਫਾਈਨੈਂਸ਼ੀਅਲ ਰਿਲੇਸ਼ਨਸ ਹੈ ਇਸ ਦੇ ਵਿੱਚ ਕੋਈ ਵੀ ਸਟੇਟ ਗਵਰਨਮੈਂਟ ਸਾਰੇ ਦੇਸ਼ ਦੀ ਸਕੂਲਾਂ ਦੇ ਐਜੂਕੇਸ਼ਨ ਨੂੰ ਨਹੀਂ ਚਲਾ ਸਕਦੀ ਜੀ। ਇਸ ਕਰਕੇ ਇਹਦੇ ਜਿਹੜੇ ਪੈਸਿਆਂ ਦਾ ਇੰਤਜ਼ਾਮ ਹੈ ਉਹ ਤਾਂ ਸੈਂਟਰ ਨੂੰ ਕਰਨਾ ਚਾਹੀਦਾ, ਜੇ ਤੁਸੀਂ ਪੰਚਾਇਤਾਂ ਨੂੰ ਦੇਣਾ ਤੁਸੀਂ ਪੈਸੇ ਤੁਹਾਡੇ ਕੋਲ ਹੋਣ ਜਾਓ ਆਪ ਕਮਾ ਸਕੇ ਪੈਸੇ ਦੀ ਜਾਂ ਤੁਸੀਂ ਉਸਨੂੰ ਦਿਓ ਜੀ। ਸਟੇਟ ਗਵਰਨਮੈਂਟ ਦੀ ਜਿਹੜੀ ਜ਼ਬਰਦਸਤ ਪ੍ਰੋਬਲਮ ਹੈ ਮੈਂ ਸਮਝਦਾ ਕਿ ਜਿਹੜੀ ਆਈਡੀਓਲੋਜੀਕਲ ਪ੍ਰੋਬਲਮ ਦੇਸ਼ ਵਿੱਚ ਲਗਾਤਾਰ 1991 ਆਨਵਰਡਸ ਹੋਈ ਹੈ ਉਸਨੇ ਬਹੁਤ ਨੁਕਸਾਨ ਪਹੁੰਚਾਇਆ। ਮੇਰੀ ਪੂਰੀ ਹਮਦਰਦੀ ਹੈ ਗੁਰਮੀਤ ਨਾਲ, ਪਰ ਮੈਂ ਸਮਝਦਾ ਕਿ ਜਿੰਨਾ ਨੁਕਸਾਨ ਹੈ ਹਾਂ ਪੂਰੀ ਸਾਹਿਬ ਨਾਲ ਹਮਦਰਦੀ ਕਰਨ ਦੀ ਲੋੜ ਹੀ ਨਹੀਂ ਕਿਉਂਕਿ ਉਹਨਾਂ ਨਾਲ ਮੇਰਾ ਡਿਸਐਗਰੀਮੈਂਟ ਹੀ ਕੋਈ ਨਹੀਂ ਜੀ। ਯਾਨੀ ਇਹਨਾਂ ਨਾਲ ਮੇਰਾ ਫੰਡਾਮੈਂਟਲ ਡਿਸਐਗਰੀਮੈਂਟ ਹੈ ਇਸ ਗੱਲ 'ਤੇ ਕਿ ਪ੍ਰਾਈਵੇਟ ਸਕੂਲ ਜਿਹੜੇ ਨੇ ਸੱਚੀ ਮੁੱਚੀ ਕੋਈ ਦੇਸ਼ ਦੀ ਐਜੂਕੇਸ਼ਨ ਦਾ ਹੱਲ ਹੈ ਜੀ, ਉਹ ਹੱਲ ਨਹੀਂ ਉਹ ਸਮੱਸਿਆ ਹੈ ਜੀ। ਤੁਸੀਂ ਨੋਟ ਕੀਤਾ ਹੋਣਾ ਕਿ ਜਿਸ ਤਰ੍ਹਾਂ ਪੰਜਾਬ ਨੂੰ ਸਾਰਿਆਂ ਨੂੰ ਪੀਲੀਆ ਹੀ ਹੋ ਗਿਆ ਜੀ, ਪੀਲੀਆਂ ਬੱਸਾਂ ਹੀ ਤੁਰੀਆਂ ਫਿਰਦੀਆਂ ਘੰਟਾ ਘੰਟਾ ਬੱਚਿਆਂ ਨੂੰ ਸਕੂਲ ਜਾਣ ਪਰ ਲੱਗਦਾ, ਘੰਟਾ ਵਾਪਸ ਆਉਣ 'ਚ ਲੱਗਦਾ ਆਪਣੇ ਘਰ ਨੂੰ ਜੀ। ਇਹ ਬੁਨਿਆਦੀ ਤੌਰ 'ਤੇ ਜਿਹੜੇ ਬੱਚੇ ਜੇ ਅਗਰ ਇਹ ਸਕੂਲ ਬੰਦ ਹੋ ਜਾਣ ਜੀ, ਜਿਹੜੇ ਪ੍ਰਾਈਵੇਟ ਸਕੂਲ ਸੱਚੀ ਮੁੱਚੀ ਬੰਦ ਕਰ ਦਿੱਤੇ ਜਾਣ ਜਿਹੜੇ ਕੰਡੀਸ਼ਨਸ ਨਹੀਂ ਪੂਰੀਆਂ ਕਰਦੇ, ਤਾਂ ਉਹ ਬੱਚੇ ਨੈਚੁਰਲੀ ਗਵਰਨਮੈਂਟ ਸਕੂਲ ਜਾਣਗੇ ਔਰ ਉੱਥੇ ਠੀਕ ਤਰ੍ਹਾਂ ਪੜ੍ਹਾਈ ਹੋ ਸਕਣ ਦੀਆਂ ਪੋਸੀਬਿਲਿਟੀਜ਼ ਹੋਣਗੀਆਂ, ਪੋਸੀਬਿਲਿਟੀਜ਼ ਇਸ ਕਰਕੇ ਵੀ ਵੱਧ ਜਾਣਗੇ ਕਿਉਂਕਿ ਉਹਨਾਂ ਦੇ ਜਿਹੜੇ ਮਾਪੇ ਨੇ ਜ਼ਿਆਦਾ ਅਸਰ ਰਸੂਖ ਵਾਲੇ ਨੇ, ਉਹ ਦਬਾਅ ਵੀ ਹੋਏਗਾ, ਉਹ ਜਾ ਕੇ ਪੁੱਛਣਗੇ ਵੀ, ਉਹ ਸਿਰਫ ਗਰੀਬ ਤਬਕਾ ਨਹੀਂ ਰਹਿ ਜਾਏਗਾ ਜਿਹਨੂੰ ਆਪਣੀ ਰੋਜ਼ੀ ਰੋਟੀ ਦਾ ਹੀ ਮਸਲਾ ਬਣਿਆ ਰਿਹਾ। ਯਾਨੀ ਸਮੱਸਿਆ ਦਾ ਨੁਕਤਾ ਜਿਹੜਾ ਬਿਲਕੁਲ ਸਪਸ਼ਟ ਹੋ ਗਿਆ ਹੁਣ, ਸਮੱਸਿਆ ਤਾਂ ਇਹ ਰਹੀ ਹੈ ਹਮੇਸ਼ਾ ਪਿਛਲੇ 25-30 ਸਾਲ ਤੋਂ, ਖਾਸ ਕਰ ਜਦੋਂ 86 ਦੀ ਪਾਲਿਸੀ ਬਣੀ ਹੈ ਸੈਂਟਰਲ ਗਵਰਨਮੈਂਟ ਦੀ, ਉਸ ਵਿੱਚ ਮੇਰਾ ਵੀ ਕਾਫੀ ਰੋਲ ਸੀ, ਮੇਰੇ ਵਾਲਾ ਪੇਪਰ ਪਾਰਲੀਮੈਂਟ ਡਿਸਕਸ ਹੋਇਆ ਸੀ ਜੀ। ਉਸ ਵੇਲੇ ਵੀ ਅਸੀਂ ਇਹ ਸਮਝਦੇ ਸੀ ਕਿ ਜਿਹੜੀ ਐਜੂਕੇਸ਼ਨ ਹੈ ਕਮ ਸੇ ਕਮ 8ਵੀਂ ਜਮਾਤ ਤੱਕ ਦੀ ਐਜੂਕੇਸ਼ਨ 100% ਰਿਸਪੋਂਸੀਬਿਲਟੀ ਗਵਰਨਮੈਂਟ ਦੀ ਹੋਣੀ ਚਾਹੀਦੀ ਹੈ। ਗੁਰਮੀਤ ਜੀ, ਜਿਹੜਾ ਪ੍ਰਾਈਵੇਟ ਸਕੂਲ ਚਲਾਉਂਦੇ ਨੇ ਉਹ ਜ਼ਿੰਮੇਵਾਰ ਅਤੇ ਜਾਗਰੂਕ ਤਬਕਾ ਹੈਗਾ, ਉਹਨਾਂ ਦੀ ਆਪਣੀ ਜ਼ਿੰਮੇਵਾਰੀ ਬਣਦੀ ਸੀ ਕਿ ਉਹ ਜਾ ਕੇ ਪਤਾ ਕਰਨ ਕਿ ਕਿਸ ਕਿਸਮ ਦੀਆਂ ਸ਼ਰਤਾਂ ਸਾਨੂੰ ਪੂਰੀਆਂ ਕਰਨੀਆਂ ਨੇ ਅਤੇ ਉਹਨਾਂ ਨੂੰ ਕਰ ਲੈਣੀਆਂ ਚਾਹੀਦੀਆਂ ਸੀ ਹੁਣ ਤੱਕ। ਸੁਧਾਰ ਦੀ ਗੱਲ ਹੈ ਇਹ, ਅਤੇ ਸੁਧਾਰ ਦੀ ਕੋਈ ਅੰਤਮ ਸੀਮਾ ਨਹੀਂ ਹੁੰਦੀ, ਇਹ ਸ਼ਰਤਾਂ ਵੀ ਜਿਹੜੀਆਂ ਇਹ ਅੰਤਮ ਹੱਲ ਨਹੀਂ ਹੈ ਜੀ ਜਿਸ ਕਿਸਮ ਦੀਆਂ। ਪਰ ਜਿਹੜੀ ਇਹ ਧਾਰਨਾ ਹੈ ਇਹਦੇ ਨਾਲ ਇੱਕ ਮੈਨੂੰ ਇੱਕ ਸਮੱਸਿਆ ਇਹ ਹੈ ਵੀ ਇਹਦਾ ਮਤਲਬ ਹੈ ਕਿ ਕਦੇ ਕੋਈ ਸੁਧਾਰ ਕਰਨ ਦੀ ਵੀ ਲੋੜ ਨਹੀਂ, ਇਹਦਾ ਮਤਲਬ ਇਹ ਸੁਧਾਰ ਕਰਨ ਦੀ ਲੋੜ ਹੈ ਅਤੇ ਸੁਧਾਰ ਨਿਰੰਤਰ ਵਰਤਾ ਰਿਹਾ ਜੀ, ਚੱਲਦਾ ਰਹਿੰਦਾ ਜੀ। ਜਿਹੜੀ ਸ਼ਰਤਾਂ ਦੀ ਗੱਲ ਹੈ, ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਜੋ ਕੁਛ ਬਣਿਆ ਕਾਨੂੰਨ ਕਾਇਦਾ ਕਾਨੂੰਨ ਉਹ ਲੋਕਾਂ ਤੱਕ ਪਹੁੰਚਦਾ ਕੀਤਾ ਜਾਵੇ ਜੀ, ਠੀਕ ਹੈ। ਹੁਣ ਅਖੀਰਲੇ 2-3 ਮਹੀਨਿਆਂ 'ਚ ਇੰਨੀ ਹਫੜਾ ਦਫੜੀ ਨਾਲ ਇੰਨੀ ਨੱਠ ਭੱਜ ਕਰਕੇ ਆਹ ਫਾਰਮ ਭਰੋ ਉਹ ਭਰੋ ਅਤੇ ਫਿਰ ਉਸ ਤੋਂ ਬਾਅਦ ਇੰਸਪੈਕਸ਼ਨ ਅਤੇ 30 ਮਾਰਚ ਲਾਸਟ ਡੇਟ ਹੈ 31, ਤਾਂ 30 ਮਾਰਚ ਤੱਕ 20 ਫਾਰਮ ਭਰਾਈ ਜਾਓ ਜੀ। ਅਸਲ ਵਿੱਚ ਸਾਨੂੰ ਇੰਝ ਲੱਗਦਾ ਕਿ ਸਰਕਾਰਾਂ ਜਿਹੜੀਆਂ ਜੀ ਜਿਸ ਤਬਕੇ ਨੂੰ ਅਸੀਂ ਐਸੋਸੀਏਟਡ ਸਕੂਲ ਜਾਂ ਇਹ ਜਿਹੜੇ ਬੰਦ ਕੀਤੇ ਗਏ ਸਕੂਲ
ਜਿਸ ਸਮਾਜ ਦੇ ਲੋਅਰ ਮਿਡਲ ਕਲਾਸ ਨੂੰ ਹੇਠਲੇ ਤਬਕੇ ਨੂੰ ਜਿਹਨੂੰ ਅਸੀਂ ਐਜੂਕੇਸ਼ਨ ਦੇ ਰਹੇ, ਜਿਹਨੂੰ ਅਸੀਂ ਗਿਆਨ ਦੇ ਰਹੇ, ਉਹਨਾਂ ਪ੍ਰਤੀ ਕਦੀ ਗੰਭੀਰ ਹੀ ਨਹੀਂ ਰਹੀਆਂ ਜੀ ਕੋਈ ਵੀ ਸਰਕਾਰ ਜੀ। ਤਜਰਬੇ ਦੇ ਤੌਰ 'ਤੇ ਹੀ ਸਾਰਾ ਕੁਝ ਹੁਣ ਤੱਕ ਚੱਲਦਾ ਰਿਹਾ ਜੀ। ਚਲੋ ਸਾਨੂੰ ਇਹ ਕਹਿ ਸਕਦੇ ਕਿ ਇਹਨਾਂ ਨੇ ਇਹ ਲਾਗੂ ਨਹੀਂ ਕੀਤਾ। ਪੰਜਾਬ ਦੇ ਤੀਜਾ ਹਿੱਸਾ ਪ੍ਰਾਇਮਰੀ ਸਕੂਲ ਹੈ ਜਿਹੜੇ ਇਸ ਦੇ ਜੇ ਦਾਇਰੇ ਵਿੱਚ ਆਉਣ ਤਾਂ ਉਹ ਬਚ ਹੀ ਨਹੀਂ ਸਕਦੇ ਜੀ। ਸਰਕਾਰਾਂ ਨੇ ਵੀ ਲਾਗੂ ਨਹੀਂ ਕੀਤਾ। ਜਿਹੜੀ ਮਹਿਤਾ ਜੀ ਨੇ ਗੱਲ ਕਹੀ ਪ੍ਰਾਈਵੇਟ ਸਕੂਲ ਬੰਦ ਹੋਣੇ ਚਾਹੀਦੇ ਹੈ, ਪ੍ਰਾਈਵੇਟ ਸਕੂਲ ਕੋਈ ਐਵੇਂ ਨਹੀਂ ਹਵਾ ਵਿੱਚੋਂ ਨਹੀਂ ਪੈਦਾ ਹੋ ਗਿਆ, ਇਹ ਸਮਾਜ ਦੀ ਲੋੜ ਸੀ ਜੀ। ਜਦੋਂ ਸਰਕਾਰਾਂ ਜਿਹੜੀਆਂ ਇਹ ਦੋ ਨਹੀਂ ਤਿੰਨ ਕਿਸਮ ਦਾ ਐਜੂਕੇਸ਼ਨ ਸਿਸਟਮ ਦੇਸ਼ ਵਿੱਚ ਲਾਗੂ ਹੋਵੇ, ਸਮਾਜ ਦੇ ਇੱਕ ਹਿੱਸੇ ਵਾਸਤੇ ਬੜੇ ਪੋਲਿਸ਼ਡ ਸਕੂਲ ਹੋਣ, ਉੱਥੇ ਹਰ ਤਰ੍ਹਾਂ ਦੀ ਫੈਸਿਲਿਟੀ ਪ੍ਰੋਵਾਈਡ ਕੀਤੀ ਜਾਵੇ, ਸਮਾਜ ਦਾ ਇੱਕ ਹਿੱਸਾ ਹੈ ਜਿਹਨੂੰ ਟੋਟਲ ਇਗਨੋਰ ਕਰੀ ਜਾਣ ਸਰਕਾਰਾਂ ਜੀ, ਔਰ ਕਦੀ ਉਹ ਪੰਚਾਇਤਾਂ ਦੇ ਹਵਾਲੇ ਕਰੋ, ਕਦੀ ਸਰਪੰਚਾਂ ਨੂੰ ਕਹੋ ਕਿ 1,000 ਰੁਪਈਏ 'ਤੇ ਸਿੱਖਿਆ ਪ੍ਰੋਵਾਈਡਰ ਰੱਖ ਲਓ, ਕਦੀ 2,500 ਦੇਣਾ, ਕਦੀ 3,500 ਦੇਣਾ। ਇਹਦੇ ਤੁਹਾਡੀ ਜਿਹੜੀ ਦਲੀਲ ਹੈ ਮਹਿਤਾ ਜੀ ਦੇ ਬਿਲਕੁਲ ਉਲਟ ਬਣਦੀ ਹੈ ਕਿ ਵੀ ਸਰਕਾਰੀ ਸਕੂਲ ਬੰਦ ਹੋ ਜਾਣੇ ਚਾਹੀਦੇ। ਨਹੀਂ, ਸਰਕਾਰੀ ਸਕੂਲ ਬੰਦ ਨਹੀਂ ਹੋਣੇ ਚਾਹੀਦੇ। ਦਲੀਲ ਕਾਫੀ ਅੱਛੀ ਹੈ ਜਿਹੜੀ ਬਾਅਦ ਵਿੱਚ ਗੱਲ ਕੀਤੀ। ਮੇਰਾ ਪੁਆਇੰਟ ਇਹ ਹੈ ਕਿ ਅੱਛੀ ਦਲੀਲ ਹੈ, ਬਹੁਤ ਸਾਰੇ ਸਰਕਾਰੀ ਸਕੂਲ ਵੀ ਇਹ ਸ਼ਰਤਾਂ ਪੂਰੀਆਂ ਨਹੀਂ ਕਰਦੇ। ਜਿਹੜੇ ਡਾਕਟਰ ਪੁਰੀ ਦੀ ਦਲੀਲ ਸੀਗੀ, ਸਾਡੇ ਜਿਹੜੇ ਸਕੂਲ ਹੈ ਘੱਟੋ ਘੱਟ ਇੱਕ ਗੱਲ ਤੋਂ ਤਾਂ ਬਿਲਕੁਲ ਸੁਰਖਰੂ ਹੈ ਕਿ ਬੱਚਿਆਂ ਦੇ ਹਿਸਾਬ ਨਾਲ ਟੀਚਰ ਉਹਨਾਂ ਦੇ ਪੂਰੇ ਹੈ ਜੀ। ਜਿੱਥੋਂ ਤੱਕ ਕੁਆਲੀਫਿਕੇਸ਼ਨ ਦੀ ਗੱਲ ਹੈ, ਜਿਹੜਾ RTE ਹੈ ਉਹਦੇ ਤਹਿਤ ਜਿਹੜੀ ਟੀਚਰ ਸਟੂਡੈਂਟ ਰੇਸ਼ੋ 1:30 ਦੀ ਹੋਣੀ ਚਾਹੀਦੀ ਹੈ। ਹਾਂ, 1:30 ਦੀ ਤਾਂ ਸਾਡੇ ਇਹਨਾਂ ਸਕੂਲਾਂ ਵਿੱਚ, ਇਸ ਤੋਂ ਵੱਧ ਟੀਚਰ ਤਾਂ ਹੋ ਸਕਦੇ ਜੀ, ਮਤਲਬ 1:25 ਦੀ ਤਾਂ ਰੇਸ਼ੋ ਹੋ ਸਕਦੀ ਹੈ ਹਾਂਜੀ, ਪਰ 1:35-40 ਦੀ ਨਹੀਂ ਸੀ ਜੀ। ਇੱਕ ਗੱਲ, ਦੂਸਰੀ ਗੱਲ, ਅਸੀਂ ਸਾਡਾ ਇੱਕ ਬੇਸਿਕ ਜਿਹੜਾ ਇਹਦੇ 'ਤੇ ਹੈ ਇਤਰਾਜ਼ ਕਿ ਜਿਹੜਾ ਤਾਂ ETT ਜੰਮੂ ਤੋਂ ਘਰ ਆਵੇ, ਘਰ ਬੈਠ ਕੇ ਜੋ ਉੱਥੇ ਘਪਲੇ ਚੱਲਦੇ ਆ ਉਸ ਹਿਸਾਬ ਨਾਲ ETT ਘਰ ਆਵੇ, ਉਹ ਤਾਂ ਟ੍ਰੇਨ ਟੀਚਰ ਗਿਣਿਆ ਜਾਂਦਾ ਜੀ। ਜਿਹੜੇ ਇਹਨਾਂ ਸਕੂਲਾਂ ਵਿੱਚ 5-5, 7-7, 8-8 ਸਾਲ, 10-10 ਸਾਲ ਤੋਂ ਪੜ੍ਹਾ ਰਹੇ ਆ ਔਰ ਜਿਹੜੇ ਰਿਜ਼ਲਟ ਵੀ ਦੇ ਰਹੇ ਆ, ਉਹ ਕਿਸ ਤਰ੍ਹਾਂ ਟ੍ਰੇਨਡ ਨਹੀਂਗੇ। ਮਹਿਤਾ ਜੀ ਨੇ ਕਿਹਾ ਕਿ ਵੀ ਜਦੋਂ ਤੁਸੀਂ ਕਿਸੇ ਕਾਨੂੰਨ ਨੂੰ ਬਜਟ ਦੀ ਹਮਾਇਤ ਨਹੀਂ ਦਿੰਦੇ, ਜਿਹਦੇ ਵਿੱਚ ਜਿਹੜਾ ਸਾਡਾ ਮਨੁੱਖੀ ਵਿਕਾਸ ਅਤੇ ਵਸੀਲਿਆਂ ਵਾਲਾ ਮਹਿਕਮਾ ਕੇਂਦਰ ਦਾ, ਉਹ ਇਹ ਆਪ ਮੰਨਦਾ ਕਿ 8 ਕਰੋੜ 10 ਲੱਖ ਵਿਦਿਆਰਥੀ ਬੱਚੇ ਇੱਦਾਂ ਦੇ ਨੇ ਜਿਹੜੇ 6 ਤੋਂ 14 ਸਾਲ ਦੀ ਉਮਰ ਦੇ ਵਿੱਚ ਸਕੂਲਾਂ ਦੇ ਘੇਰੇ ਤੋਂ ਬਾਹਰ ਨੇ, ਅਤੇ ਉਹ ਆਪ ਮੰਨਦਾ ਕਿ ਪੂਰੇ ਹਿੰਦੁਸਤਾਨ ਦੇ ਵਿੱਚ 5 ਲੱਖ ਤੋਂ ਵੱਧ ਅਧਿਆਪਕਾਂ ਦੀ ਘਾਟ ਹੈ, ਜਦੋਂ ਕਿ ਜੇ ਸਿਰਫ ਉਹ 8 ਕਰੋੜ 10 ਲੱਖ ਦੀ ਗੱਲ ਕਰਨੀ ਹੋਵੇ ਤਾਂ ਵੀ ਜਿਹੜੇ ਅਧਿਆਪਕਾਂ ਦੀ ਘਾਟ ਆ ਉਹ 27 ਲੱਖ ਸਿਰਫ ਉਹਨਾਂ ਲਈ ਚਾਹੀਦੇ ਨੇ। ਤੁਸੀਂ ਕੀ ਕਹਿਣਾ ਚਾਹੋਗੇ ਸਾਰੇ ਮੁੱਦੇ ਬਾਰੇ? ਅਸਲ 'ਚ ਬੁਨਿਆਦੀ ਮਸਲਾ ਹੀ ਹੈ, ਜਦੋਂ ਐਕਟ ਲਾਗੂ ਹੋਇਆ, ਮੈਂ ਇੱਕ ਇਗਜ਼ੈਂਪਲ ਦਿਆਂ ਕਿ ਜਦੋਂ 2009 ਦੇ ਵਿੱਚ ਐਕਟ ਲਾਗੂ ਹੋਇਆ, ਉਹਨਾਂ ਨੇ ਕਿਹਾ ਵੀ ਅਸੀਂ ਇਸ ਤੋਂ ਹੁਣ ਸ਼ੁਰੂ ਕਰ ਦਿਆਂਗੇ ਜੀ। ਜਿਹੜਾ ਬਜਟ ਸੀਗਾ ਜੀ, ਬਜਟ ਦੇ ਵਿੱਚ ਕੋਈ ਐਡੀਸ਼ਨਲ ਪ੍ਰੋਵੀਜ਼ਨ ਨਹੀਂ ਸੀ ਯੂਨੀਅਨ ਗਵਰਨਮੈਂਟ ਦੀ ਕਿ ਵੀ ਜਿਹੜਾ ਅਸੀਂ ਹੁਣ ਇਹ ਸ਼ੁਰੂ ਕਰ ਦਿੱਤਾ April 2009 ਤੋਂ, ਵੀ ਉਹਦਾ ਪੈਸਾ ਕਿੱਥੋਂ ਲਿਆਵਾਂਗੇ ਅਸੀਂ। ਐਕਚੁਅਲੀ ਇਹ ਬੁਨਿਆਦੀ ਮਸਲਾ। ਹੁਣ ਜਿਹੜੀ ਮਾਰਕੀਟ ਇਕੋਨਮੀ ਨੂੰ ਅਸੀਂ ਕਹਿੰਦੇ ਹਾਂ ਕਿ ਅਸੀਂ ਮਾਰਕੀਟ ਇਕੋਨਮੀ ਨੂੰ ਫੋਲੋ ਕਰਦੇ ਹਾਂ, ਅਤੇ ਮਾਰਕੀਟ ਇਕੋਨਮੀ ਅਸੀਂ ਜਿੱਥੋਂ ਲਿਆਉਂਦੀ ਹੈ, ਮਤਲਬ ਜਿਹੜੇ ਬਿਲਕੁਲ ਟੋਪ ਮਾਰਕੀਟ ਇਕੋਨਮੀ ਮੰਨਣ ਵਾਲੇ ਨੇ, ਵੈਸਟਰਨ ਯੂਰਪ ਲੈ ਲਓ, ਇਹ ਲੈ ਲਓ, ਉਹ ਅਮਰਤ ਸਿੰਘ ਦਾ ਇੱਕ ਸਟੇਟਮੈਂਟ ਹੈ ਕਿ ਉਹ ਲੋਕ ਆਪਣੇ ਨੇਸ਼ਨਸ ਦੇ ਵਿੱਚ GDP ਦਾ 35-45% ਅਤੇ ਕਿਤੇ ਈਵਨ 50% ਉਹ ਐਜੂਕੇਸ਼ਨ ਅਤੇ ਹੈਲਥ 'ਤੇ ਖਰਚ ਕਰਦੇ ਆ। ਅਤੇ ਅਸੀਂ ਮੇਰੇ ਕੋਲ 2008-09 ਤੱਕ ਦੀਆਂ ਫਿਗਰਸ ਨੇ, ਅਸੀਂ 3.19 ਸੀਗਾ 2001 ਵਿੱਚ, ਅਤੇ ਅਸੀਂ ਹੁਣ 2.84 'ਤੇ ਪਹੁੰਚ ਗਏ ਹਾਂ, ਅਤੇ ਅਸੀਂ ਹੋਰ ਥੱਲੇ ਜਾਵਾਂਗੇ। ਅਸਲ 'ਚ ਮਸਲਾ ਇਹ ਹੈਗਾ ਕਿ ਅਸੀਂ ਹੈਲਥ ਔਰ ਐਜੂਕੇਸ਼ਨ ਨੂੰ ਨੀਤੀਬੱਧ ਤਰੀਕੇ ਦੇ ਨਾਲ ਇਗਨੋਰ ਕਰਨਾ ਸ਼ੁਰੂ ਕਰ ਦਿੱਤਾ। ਬਾਕੀ ਇਹ ਜਿਹੜੇ ਮਸਲੇ ਨੇ ਕਿ ਐਸੋਸੀਏਟ ਸਕੂਲਸ ਦਾ ਕੀ ਹੋਏਗਾ, ਜਿਵੇਂ ਇਹਨਾਂ ਨੇ ਗੱਲ ਦੱਸੀ ਹੈ ਗੁਰਮੀਤ ਸਿੰਘ ਜੀ ਨੇ, ਮੈਨੂੰ ਲੱਗਦਾ ਇਹ 473 ਵੀ ਜਿਹੜੇ ਨੇ ਹੋਰ ਮਹੀਨੇ 2 ਮਹੀਨੇ ਨੂੰ ਆਪਣੇ ਰਿਲੈਕਸੇਸ਼ਨ ਲੈ ਕੇ ਐਪਲੀਕੇਸ਼ਨ ਪੁੱਟ ਕਰਕੇ ਉਹ ਵੀ ਮੰਨੇ ਜਾਣਗੇ। ਇਹ ਕੋਈ ਇਸ਼ੂ ਨਹੀਂ, ਇਸ਼ੂ ਬੇਸਿਕ ਇਹ ਹੈਗਾ ਕਿ ਕੋਈ ਮਨੀ ਗਵਰਨਮੈਂਟ ਜਿਹੜੀ ਹੈਗੀ ਆ ਔਰ ਕੋਈ ਧਿਆਨ ਇਹਦੇ ਵੱਲ ਦੇਣਾ ਨਹੀਂ ਚਾਹੁੰਦੀ, ਸਿਰਫ ਨਾਰੇ ਲਗਾਉਣਾ ਚਾਹੁੰਦੀ ਹੈ। ਉਹਦੇ ਵਿੱਚ ਇੱਕ ਜਾਣਕਾਰੀ ਸਾਡੇ ਕੋਲ ਇਹ ਵੀ ਆਈ ਹੈ, ਹਲੇ ਇਹ ਮਤਲਬ ਇਹ ਪੁਖਤਾ ਤਰੀਕੇ ਨਾਲ ਕਿਉਂਕਿ ਸਰਕਾਰੀ ਅੰਕੜਾ ਨਹੀਂ ਹੈ, ਉਹ ਇਹ ਹੈ ਕਿ ਵੀ ਜਿਹੜੇ ਜ਼ਿਆਦਾਤਰ ਸਕੂਲ ਨੇ ਉਹ ਬੰਦ ਹੋ ਰਹੇ ਨੇ ਜਾਂ ਬੰਦ ਕਰਨ ਵਾਲੇ ਸਕੂਲ ਨੇ, ਉਹ ਜਿਹਨਾਂ ਦੀ ਇਸ ਗੱਲ 'ਚ ਦਿਲਚਸਪੀ ਹੀ ਨਹੀਂ ਕਿ ਅਸੀਂ ਜਿਹੜੀ ਸਰਕਾਰੀ ਕਾਰਵਾਈ ਪੂਰੀ ਕਰੀਏ। ਮੇਰੀ ਵੀ ਜਾਣਕਾਰੀ 1-2 ਜਿਹੜੇ ਫੀਲਡਸ ਟੀਚਰਸ ਨੇ ਉਹਨਾਂ ਦੀ ਹੈ ਕਿ ਇਹਨਾਂ ਵਿੱਚੋਂ ਕੁਝ ਸਕੂਲ ਇਹੋ ਜਿਹੇ ਵੀ ਨੇ ਜਿਹੜੇ ਪਹਿਲਾਂ ਹੀ ਬੰਦ ਹੋ ਚੁੱਕੇ ਆ ਜੀ,
ਅਸਲ ਵਿੱਚ ਜਿਹੜਾ ਇਹਨਾਂ ਨੇ ਇਹ ਕਿਹਾ ਕਿ ਮੈਂ ਇਹਨਾਂ ਦੀ ਐਫਰਟ ਨੂੰ ਤਾਂ ਬਿਲਕੁਲ ਘੱਟ ਕਰਕੇ ਨਹੀਂ ਆਂਕਦਾ ਜੀ, ਪਰ ਇਹ ਆਪਾਂ ਨਹੀਂ ਕਹਿ ਸਕਦੇ ਕਿ ਜਿਹੜੇ ਇਹ ਸਕੂਲ ਨੇ ਇਹ ਬਾਕੀ ਪ੍ਰਾਈਵੇਟ ਸਕੂਲਾਂ ਦੇ ਵਿੱਚ ਦੇ ਨਾਲੋਂ ਉਹ ਤਰਜ਼ ਔਰ ਸਟਾਈਲ ਦੇ ਵਿੱਚ ਬੜੇ ਫਰਕ ਨੇ ਜੀ। ਹਰ ਪ੍ਰਾਈਵੇਟ ਸਕੂਲ ਜਿਹੜਾ ਉਹ ਫੀਸ ਲੈਂਦਾ ਤੇ ਫੀਸ ਕਾਫੀ ਜ਼ਿਆਦਾ ਲੈਂਦਾ ਜੀ, ਇਹ ਥੋੜੀ ਘੱਟ ਲੈ ਲੈਂਦੇ ਹੋਣਗੇ, ਮਤਲਬ ਮੈਨੂੰ ਇੱਕ ਇੱਕ ਸਕੂਲ ਦਾ ਨਹੀਂ ਪਤਾ ਜੀ, ਲੇਕਿਨ ਇਹਨਾਂ ਦੀ ਜਿਹੜੀ ਨੇਚਰ ਹੈ ਔਰ ਜੋ ਪ੍ਰਾਈਵੇਟ ਸਿਸਟਮ ਦੇ ਵਿੱਚ ਜਿਹੜੀ ਉਹਨੇ ਅਖਤਿਆਰ ਕਰਨੀ ਹੁੰਦੀ ਹੈ ਜੀ, ਜਿਹਨੂੰ ਕਿ ਅਸੀਂ ਪ੍ਰੋਫਿਟ ਦੀ ਗੱਲ ਕਰਦੇ ਹਾਂ ਜੀ, ਪ੍ਰੋਫਿਟੇਅਰਿੰਗ ਤਾਂ ਇਹ ਵੀ ਕਰਦੇ ਨੇ ਜੀ, ਔਰ ਉਹ ਸਾਰੇ ਕਰਦੇ ਨੇ, ਬਲਕਿ ਇਹ ਦਾਅਵਾ ਕਰਨਾ ਕਿ ਇਹ ਜਿਹੜੇ ਸਕੂਲ ਨੇ ਇਹ ਮਤਲਬ ਉਹਨਾਂ ਲੋਅਰ ਮਿਡਲ ਕਲਾਸ ਨੂੰ ਸਰਵ ਕਰ ਰਹੇ ਨੇ ਜਾਂ ਉਹਨੂੰ ਸਰਵ ਕਰਨ ਦੇ ਲਈ ਹੀ ਇਹ ਇੰਸਟੀਟਿਊਸ਼ਨਸ ਬਣੇ ਨੇ, ਐਕਚੁਅਲੀ ਇਸ ਤਰ੍ਹਾਂ ਦੀ ਗੱਲ ਤਾਂ ਕੋਈ ਹੈ ਨਹੀਂ, ਉਹਨਾਂ ਨਾਲ ਤਾਂ ਮੋਹ ਮੂੰਹ ਤਾਂ ਨਹੀਂ ਹੈਗਾ ਕਿਸੇ ਨੂੰ, ਸਰਕਾਰ ਨੂੰ ਨਹੀਂ ਹੈਗਾ ਅਤੇ ਹੋਰ ਵੀ ਕਿਸੇ ਨੂੰ ਨਹੀਂ ਹੈਗਾ। ਇਹ ਤਾਂ ਇਹ ਹੈ ਕਿ ਵੀ ਉਹ ਜਿਹੜਾ ਵਰਗ ਹੈ ਜਿਹੜਾ ਸਾਧਨਹੀਣ ਹੈ ਉਹ ਵੈਸੇ ਹੀ ਇਗਨੋਰਡ ਹੈ ਹਰ ਤਰੀਕੇ ਨਾਲ, ਪ੍ਰਾਈਵੇਟ ਨੇ ਹੈਲਪ ਕਰਨੀ ਹੈ ਜਿੰਨੀ ਮਰਜ਼ੀ ਕਰਨ, ਲੇਕਿਨ ਜੇ ਸਰਕਾਰ ਇਹ ਨੀਤੀ ਔਰ ਇਹ ਫੈਸਲਾ ਨਹੀਂ ਕਰਦੀ ਕਿ ਪੂਰੀ ਐਜੂਕੇਸ਼ਨ ਦੀ ਜ਼ਿੰਮੇਵਾਰੀ ਉਹਨਾਂ ਨੇ ਆਪਣੇ ਜ਼ਿੰਮੇ ਆਪਣੇ ਮੋਢਿਆਂ 'ਤੇ ਲੈਣੀ ਹੈ, ਅਤੇ ਉਨੀ ਦੇਰ ਦੇਖੋ ਇਹ ਚੰਗਾ ਚੁੰਗਾ ਤਾਂ ਕੁਛ ਨਹੀਂ ਹੋਣਾ ਜੀ। ਔਰ ਅਸੀਂ ਇਹ ਨਹੀਂ, ਇੱਕ ਹੋਰ ਹੋ ਗਿਆ ਕਿ ਜੀ ਇਹ ਸਿਸਟਮ ਅੱਛਾ ਨਹੀਂ ਚੱਲਦਾ ਕਿਉਂਕਿ ਅਸੀਂ ਇਹ 'ਚ ਫੇਲ ਹੋ ਗਏ ਜੀ, ਅਤੇ ਇਹ ਸਾਰਾ ਜੋ ਬਣਾਇਆ ਹੈ ਨਾ ਜੀ ਇਹਨੂੰ ਢਾ ਦਿਉ, ਇੱਕ ਨਵੇਂ ਤਰੀਕੇ ਨਾਲ ਸ਼ੁਰੂ ਕਰ ਲਓ। ਸਰਕਾਰੀ ਸਕੂਲ ਨਹੀਂ ਚੰਗੇ ਚੱਲਦੇ, ਇਹਨਾਂ ਨੂੰ ਨਾ ਵੈਸੇ ਹੀ ਸਟਾਰਵ ਕਰ ਦਿਉ। ਮੈਂ ਤੁਹਾਨੂੰ ਟੀਚਰਸ ਦੇ ਬਾਰੇ ਹਰ ਬਾਰੇ ਕਿਹਾ ਜਾਂਦਾ ਕਿ ਵੀ ਇਹ ਕੁਝ ਨਹੀਂ ਕਰਦੇ ਕੁਝ ਨਹੀਂ ਕਰਦੇ। ਪਿੱਛੇ ਮੈਨੂੰ ਮੌਕਾ ਮਿਲਿਆ ਕਿ ਮੈਂ 15-20 ਟੀਚਰਸ ਦੇ ਨਾਲ ਬੜੀ ਲੰਬੀ ਬੈਠ ਕੇ ਇੰਟਰਵਿਊਜ਼ ਕੀਤੀਆਂ। ਮੈਂ ਤੁਹਾਨੂੰ ਇਹ ਦੱਸਾਂ ਕਿ ਉਹ ਐਜੂਕੇਟਡ ਨੇ, ਕੁਆਲੀਫਾਈਡ ਨੇ, ਵੈਰੀ ਹਾਈਲੀ ਕੁਆਲੀਫਾਈਡ ਨੇ। ਔਰ ਉਹਨਾਂ ਨੇ ਮੈਂ ਕਿਹਾ ਵੀ ਤੁਸੀਂ ਮੈਨੂੰ ਸਿਰਫ ਇਹ ਦੱਸੋ ਕਿ ਤੁਸੀਂ ਜਦੋਂ ਸਵੇਰੇ ਸਕੂਲ 8:30 ਵਜੇ ਜਾਂਦੇ ਹੋ ਅਤੇ ਜਦੋਂ ਸਕੂਲ ਖਤਮ ਹੁੰਦਾ ਅਤੇ ਸਾਰਾ ਦਿਨ 'ਚ ਤੁਸੀਂ ਕੀ ਕਰਦੇ ਹੋ, ਤੁਹਾਡੀ ਦਿਨ ਚਰਿਆ ਕੀ ਹੈ। ਔਰ ਮੈਂ ਤੁਹਾਨੂੰ ਦਿਲਜੀਤ ਜੀ ਇਹ ਦੱਸਾਂ ਕਿ ਮੈਂ ਉਹਨਾਂ ਦੀ ਸਾਰੀ ਗੱਲ ਸੁਣ ਕੇ ਮੈਨੂੰ ਇਹ ਲੱਗਿਆ ਕਿ ਉਹਨਾਂ ਦਾ ਸਮਾਂ 8:30 ਤੋਂ 3 ਨਹੀਂ ਹੈ, ਉਹਨਾਂ ਦਾ ਸਮਾਂ 7 ਵਜੇ ਸ਼ੁਰੂ ਹੁੰਦਾ ਅਤੇ ਕਈ ਵਾਰ ਸ਼ਾਮ ਨੂੰ 5 ਵਜੇ ਖਤਮ ਹੁੰਦਾ, ਕਈ ਵਾਰ ਸ਼ਾਮ ਨੂੰ 8 ਵਜੇ ਖਤਮ ਹੁੰਦਾ। ਅਤੇ ਉਹਨਾਂ ਨੂੰ ਘਰ ਦੇ ਵੀ ਇਹ ਕਹਿੰਦੇ ਨੇ ਵੀ ਜੇ ਤੁਸੀਂ ਸਾਰਾ ਕੁਝ ਉੱਥੇ ਹੀ ਕਰਨਾ ਤਾਂ ਰਹਿ ਵੀ ਉੱਥੇ ਹੀ ਪਿਆ ਕਰੋ ਜੀ। ਮਤਲਬ ਐਕਚੁਅਲੀ ਬਹੁਤ ਮਸਲੇ ਨੇ। ਹਾਂਜੀ ਗੁਰਮੀਤ ਜੀ, ਜਿਹੜਾ ਇਹ ਸਵਾਲ ਹੈ ਕਿ ਵੀ ਜਦੋਂ ਜਿਹੜੇ ਪ੍ਰਾਈਵੇਟ ਸਕੂਲ ਨੇ ਉਹ ਮੁਨਾਫਾ ਕਮਾਉਂਦੇ ਨੇ, ਜਿਹੜਾ ਕਿ ਉਹਨਾਂ ਨੇ ਜਦੋਂ ਚਲਾਏ ਹੋਏ ਨੇ ਸਕੂਲ ਤਾਂ ਮੁਨਾਫਾ ਕਮਾਉਣਗੇ ਤਾਂ ਹੀ ਉਹ ਚੱਲਦੇ ਰਹਿਣਗੇ। ਮਸਲਾ ਇਹ ਹੈ ਕਿ ਵੀ ਜੇ ਉਹਨਾਂ ਸਿਰ ਸਰਕਾਰੀ ਸਰਕਾਰ ਕੋਈ ਸਮਾਜਿਕ ਜ਼ਿੰਮੇਵਾਰੀ ਪਾਉਂਦੀ ਹੈ ਤਾਂ ਉਹਨਾਂ ਨੂੰ ਉੱਠਣੀ ਚਾਹੀਦੀ ਹੈ ਜਾਂ ਨਹੀਂ ਉੱਠਣੀ ਚਾਹੀਦੀ, ਖਾਸ ਤੌਰ ਦੇ ਉੱਤੇ ਗਰੀਬ ਤਬਕੇ ਦੀ, ਜਿਹਦੇ ਬਾਰੇ ਜਿਹਦੇ ਪੱਖ ਦੇ ਵਿੱਚ ਸਾਦਾ ਨਾਰਾ ਤੁਸੀਂ ਵੀ ਮਾਰ ਰਹੇ ਹੋ। ਦੇਖੋ, ਜੇ ਜ਼ਿੰਮੇਵਾਰੀ ਸਰਕਾਰ ਪਾਵੇ ਜਾਂ ਨਾ ਪਾਵੇ ਜੀ, ਅਸੀਂ ਇਸ ਸਮਾਜ ਵਿੱਚ ਵਿਚਰਦੇ ਹਾਂ ਅਤੇ ਅਸੀਂ ਜੇ ਯਤਨਸ਼ੀਲ ਹੈ ਕਿ ਸਮਾਜ ਚੰਗਾ ਬਣੇ ਜੀ, ਤਾਂ ਇਹ ਤੁਸੀਂ ਸਾਰੇ ਸਕੂਲਾਂ ਵੱਲੋਂ ਦਾਅਵਾ ਕਰ ਰਹੇ ਹੋ ਜਾਂ ਆਪਣੀ ਸੋਚ ਦੱਸ ਰਹੇ ਹੋ? ਮੈਂ ਆਪਣੀ ਸੋਚ ਦੱਸ ਰਿਹਾ ਜੀ, ਕਿਉਂਕਿ ਤੁਸੀਂ ਸਾਰੇ ਸਰਕਾਰੀ ਜਿਹੜੇ ਪ੍ਰਾਈਵੇਟ ਸਕੂਲ ਨੇ ਉਹਨਾਂ ਦੇ ਨੁਮਾਇੰਦੇ ਦੇ ਤੌਰ 'ਤੇ ਗੱਲ ਕਰੋ। ਹਾਂ, ਉਹਨਾਂ ਦੇ ਨੁਮਾਇੰਦੇ ਦੇ ਤੌਰ 'ਤੇ 25% ਜਿਹੜਾ ਆ ਜੀ ਉਹ ਸਾਨੂੰ ਪੜ੍ਹਾਉਣੇ ਚਾਹੀਦੇ ਆ ਜੀ। ਬਿਲਕੁਲ ਜੀ, ਸਰਕਾਰ ਨੇ ਉਹਦੇ 'ਚ ਵਾਅਦਾ ਕੀਤਾ ਹੈ ਕਿ ਇਹਦੀ ਪ੍ਰਤੀਪੂਰਤੀ ਕੀਤੀ ਜਾਊਗੀ ਜੀ। ਚੰਡੀਗੜ੍ਹ ਦੀਆਂ ਪਿਛਲੇ ਦਿਨੀ ਖਬਰਾਂ ਆਈਆਂ ਵੀ 2 ਸਾਲ ਸਕੂਲ ਪੜ੍ਹਾਉਂਦੇ ਰਹੇ ਆ ਅਤੇ ਇੱਕ ਨਵਾਂ ਪੈਸਾ ਨਹੀਂ ਦਿੱਤਾ ਜੀ। ਅਸੀਂ ਇਹ ਦਾਅਵਾ ਕਰਦੇ ਹਾਂ ਕਿ ਅਸੀਂ ਬੱਚਿਆਂ ਨੂੰ ਪੜ੍ਹਾ ਰਹੇ ਹਾਂ ਜੀ, ਘੱਟੋ ਘੱਟ ਸਰਕਾਰੀ ਸਕੂਲਾਂ ਨਾਲੋਂ ਬਸਤੀਆਂ 'ਚ, ਪੇਂਡੂ ਖੇਤਰਾਂ 'ਚ ਚੰਗੀ ਜਿਹੜੀ ਹੈ ਐਜੂਕੇਸ਼ਨ ਅਸੀਂ ਮੁੱਢਲੀ ਦੇ ਰਹੇ ਹਾਂ ਜੀ। ਔਰ ਬਜਟ ਵਿੱਚ ਇਹਨਾਂ ਬੱਚਿਆਂ ਵਾਸਤੇ ਵੀ ਪੈਸਾ ਹੈ ਜੀ, ਸਰਕਾਰ ਦਾ ਇੱਕ ਨਵਾਂ ਪੈਸਾ ਇਹਨਾਂ 'ਤੇ ਖਰਚ ਨਹੀਂ ਹੁੰਦਾ ਜੀ। ਅਸੀਂ ਅੱਧ ਪਚੱਧ ਰੁਜ਼ਗਾਰ ਵੀ ਬਹੁਤ ਲੋਕਾਂ ਨੂੰ ਦੇ ਰਹੇ ਹਾਂ ਜੀ, ਔਰ ਬੜੀਆਂ ਨੋਮੀਨਲ ਫੀਸਾਂ 'ਤੇ ਜੀ। ਜਿੱਥੋਂ ਦੀ ਪੂਰੀ ਜੀ ਗੱਲ ਕਰਦੇ ਹੋ ਕਿ ਨਹੀਂ, ਉਹ ਤੁਸੀਂ ਉਸ ਲੰਬੀ ਗੱਲ ਦੇ ਵਿੱਚ ਨਾ ਪਾਓ, ਉਹ ਜਿੱਥੋਂ ਦੀ ਇਹ ਗੱਲ ਕਰਦੇ ਨਹੀਂ, ਉਹਨਾਂ ਟਾਈਮ ਨਹੀਂ ਹੈਗਾ, ਤੁਸੀਂ ਦਰਅਸਲ ਬਹੁਤ ਹੌਲੀ ਹੌਲੀ ਗੱਲ ਕਰਦੇ ਹੋ ਅਤੇ ਉਹਨਾਂ ਟਾਈਮ ਨਹੀਂ ਹੈਗਾ। ਜਿੱਥੋਂ ਦੀ ਇਹ ਗੱਲ, ਮਹਿਤਾ ਜੀ ਕੋਲ ਇੱਕ ਆਖਰੀ ਗੱਲ ਕਰਨੀ ਆ। ਮਹਿਤਾ ਜੀ, ਤੁਸੀਂ ਕੀ ਕਹਿਣਾ ਚਾਹੋਗੇ ਕਿ ਇੱਕ ਪਾਸੇ ਇਹ ਲੱਗ ਰਿਹਾ ਕਿ ਵੀ ਜਿਹੜੇ ਪ੍ਰਾਈਵੇਟ ਸਕੂਲ ਨੇ ਉਹ ਉਸ ਤਬਕੇ ਲਈ ਸੰਜੀਦਾ ਨਹੀਂ, ਦੂਜੇ ਪਾਸੇ ਸਰਕਾਰ ਵੀ ਸੰਜੀਦਾ ਨਹੀਂ? ਗੱਲ ਇਹ ਵੇਖ ਕੇ ਟ੍ਰੈਜਡੀ ਹੈ ਇਸ ਸੰਸਾਰ ਦੀ ਅਤੇ ਇਸ ਦੇਸ਼ ਦੀ ਖਾਸ ਕਰਕੇ ਜੀ, ਕਿ ਵਰਲਡ ਬੈਂਕ ਤੋਂ ਕੋਈ ਆਈਡੀਆ ਆਉਂਦਾ ਵੇ ਉਹਨੂੰ ਨਿਊ ਦਿੱਲੀ ਫੜ ਲੈਂਦੀ ਜੀ, ਨਿਊ ਦਿੱਲੀ ਜਿਹੜੀ ਉਹ ਸੂਬਿਆਂ 'ਤੇ ਲਾਗੂ ਕਰ ਦਿੰਦੀ ਜੀ, ਪੈਸੇ ਦਿੰਦੇ ਨਹੀਂ ਜੀ,
ਮੁਲਕ ਰਹਿ ਜਾਂਦਾ ਪਿੱਛੇ ਜੀ, ਤੇ ਝੂਠ ਬੋਲੀ ਜਾਂਦੇ ਪ੍ਰਧਾਨ ਮੰਤਰੀ ਵੀ ਤੇ ਰਾਸ਼ਟਰਪਤੀ ਵੀ ਕਿ ਅਸੀਂ ਵੱਡਾ ਦੇਸ਼ ਬਣਨ ਵਾਲੇ। ਮਤਲਬ ਕੁੱਲ ਮਿਲਾ ਕੇ ਗੱਲ ਇਹ ਲੱਗਦੀ ਹੈ ਕਿ ਵੀ ਕਾਗਜ਼ੀ ਕਾਰਵਾਈ ਜ਼ਿਆਦਾ ਹੋ ਰਹੀ ਹੈ, ਜਿਹੜਾ ਅਮਲੀ ਕੰਮ ਹੈ ਉਹ ਕਾਗਜ਼ੀ ਕਾਰਵਾਈ ਕਾਰਵਾਈ ਤੋਂ ਜ਼ਿਆਦਾ ਪਾਪ ਹੋ ਰਿਹਾ ਵੇ ਜੀ। ਇਹ ਆਪਣੇ ਦੇਸ਼ ਨਾਲ ਵੀ, ਆਪਣੇ ਬੱਚਿਆਂ ਨਾਲ ਵੀ, ਆਪਣੇ ਭਵਿੱਖ ਨਾਲ ਵੀ ਜ਼ੁਲਮ ਹੋ ਰਿਹਾ ਵੇ ਜੀ। ਤੁਹਾਡੇ ਇਸ ਪਾਪ ਹੋ ਰਿਹਾ ਹੈ, ਔਰ ਮੈਂ ਸਮਝਦਾ ਕਿ 200 ਸਕੂਲਾਂ ਦਾ ਜਾਂ 477 ਸਕੂਲਾਂ ਬੰਦ ਕਰਨ ਵਾਲਾ ਬੜਾ ਵੱਡਾ ਪਾਪ ਹੈ। ਪਰ ਜੇ ਇਹ ਸਕੂਲ ਬੰਦ ਹੋ ਜਾਣ ਤਾਂ ਮੈਨੂੰ ਕੋਈ ਅਫਸੋਸ ਨਹੀਂ, ਮੈਂ ਖੁਸ਼। ਤੁਹਾਡੇ ਇਸੇ ਨੁਕਤੇ 'ਤੇ ਆਪਾਂ ਅੱਜ ਦੀ ਇਸ ਬਹਿਸ ਨੂੰ ਖਤਮ ਕਰਦੇ ਹਾਂ। ਸਾਡੇ ਜਿਹੜੇ ਪੂਰਾ ਜਿਹੜਾ ਸਮਾਜ ਆ ਉਹ ਸੁਣ ਰਿਹਾ, ਉਹ ਵੀ ਇਸ ਬਾਰੇ ਸੋਚੇਗਾ। ਕੇਂਦਰ ਸਰਕਾਰ ਨੇ ਮੁਫਤ ਅਤੇ ਲਾਜ਼ਮੀ ਸਿੱਖਿਆ ਦਾ ਕਾਨੂੰਨ ਪਾਸ ਕੀਤਾ, ਸੂਬਿਆਂ ਨੇ ਇਸ ਨੂੰ ਲਾਗੂ ਕਰਨਾ ਸੀ, ਨਿੱਜੀ ਸਕੂਲਾਂ ਦੀ ਮਦਦ ਨਾਲ ਇਸ ਨੂੰ ਲਾਗੂ ਕੀਤਾ ਜਾਣਾ ਸੀ। ਇਹਨਾਂ ਤਿੰਨਾਂ ਧਿਰਾਂ ਦੀ ਸੰਜੀਦਗੀ ਸਵਾਲਾਂ ਦੇ ਘੇਰੇ ਵਿੱਚ ਹੈ। ਜਿਸ ਕਾਨੂੰਨੀ ਪੇਸ਼ਬੰਦੀ ਨੂੰ ਲਾਗੂ ਕਰਨ ਲਈ ਬਜਟ ਵਿੱਚ ਇੰਤਜ਼ਾਮ ਨਹੀਂ, ਉਹ ਕਿਵੇਂ ਲਾਗੂ ਹੋਏਗੀ, ਜਦੋਂ ਕਿ ਸਵਾਲ 8 ਕਰੋੜ ਤੋਂ ਵੱਧ ਬੱਚਿਆਂ ਨਾਲ ਜੁੜਿਆ ਹੋਇਆ ਹੈ। ਦੂਜੇ ਪਾਸੇ ਮੁਨਾਫੇ ਲਈ ਬਣੇ ਸਕੂਲਾਂ ਤੋਂ ਲੋਕ ਭਲਾਈ ਦੀ ਤਵੱਕੋਂ ਕੀਤੀ ਜਾ ਰਹੀ ਹੈ। 6 ਦਹਾਕਿਆਂ ਤੋਂ ਲੰਬੀ ਨਾਕਾਮਯਾਬੀ ਨੂੰ ਜਾਰੀ ਰੱਖਿਆ ਜਾ ਰਿਹਾ ਹੈ ਅਤੇ ਉੱਪਰੋਂ ਕਾਨੂੰਨ ਬਣਾਉਣ ਦੀ ਪ੍ਰਾਪਤੀ ਦਾ ਮਿਹਣਾ ਮਾਰਿਆ ਜਾ ਰਿਹਾ ਹੈ। ਹਮੇਂ ਮਾਲੂਮ ਹੈ ਕਸੂਰ ਹਮਾਰਾ ਹੀ ਨਿਕਲੇਗਾ। ਨਮਸਕਾਰ। ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ ਫੇਸਬੁੱਕ ਤੇ, ਅਸੀਂ ਦੇਖਾਂਗੇ ਯੂਟਿਊਬ ਤੇ, ਸਾਨੂੰ ਫੋਲੋ ਕਰੋ ਟਵਿੱਟਰ ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।